हाँ जी, सत श्री अकाल जी। की हाल चाल? सब तो पहले मैं ता सारे का वैलकम करता अपने चैनल पर। तो आप वधिया वधिया वीडियो लैके आई दियाँ। उस तरह आप न्यू होलैंड 5500 वीडियो लैके आए हैं। तो बहुत ही सोहना ट्रैक्टर तैयार होया हुआ। तो यंग वाले भरावों के कोल आपां आए हैं। तो ट्रैक्टर के बारे पूरी तुहानूं डिटेल देवांगे की मॉडिफिकेशन हुई है तो किन्नी कि कॉस्ट पई है। तो बहुत ही सोहना भरावों ने ट्रैक्टर तैयार किया हुआ। तो जिन्ना भी भरा का ग्रुप है वो इत्थे आया हुआ। तो जिहड़े भरा का ट्रैक्टर है वो इस टाइम भरा अपना बाहर आ। तो बाकी भरा का जिन्ना भी ग्रुप है वो सारा इतने अवेलेबल। आप उन्होंने बारे पूरी डिटेल देवे। तो होर भी काफ़ी ट्रैक्टर भरा उन्होंने कोल है। मैं हवेली तो आया हूँ। तो 6 ट्रैक्टर जेडे न्यू हॉलैंड ही बाई करेज़ आ न्यू हॉलैंड का। आप ये भी तुम्हें पूरा दसागे कि न्यू हॉलैंड ही क्यों पसंद आ। तो पूरी गलबात आप भरा करा। सत श्रीकाल भाजी। सत श्रीकाल भाजी। की नाम भाजी? मेरा नाम अकालप्रीत सिंह। ठीक है। तो अपना वीरे? करणवीर सिंह भाजी। अपना भरा? मेरा तलविंदर सिंह भाजी। ठीक है वीरे। तो अपना वीरे? मेरा जसप्रीत भाजी। ठीक है। तो अपना जिन्ना भी ग्रुप है ना भाजी? बिल्कुल भाजी। ठीक है भाजी। तो जेडे भरा ट्रैक्टर है वो इस टाइम उदा बाहर है ना? वो भाजी दो भरा है जी। ठीक है। अपने न्यूजीलैंड जी। ठीक है। कैनेडा है भाजी। ठीक है भाजी। अपने बड़े भाई का नाम है सतविंदर भाजी। ठीक है। छोटे का बलजिंदर। ठीक है भाजी। तो भाई सब तो पहला तो यह दस दो जिदा यौंगे वाले ये अपना नाम जिदा भी आप कदों स्टार्ट किया पेज ये जो कि अपना नाम बनया जी? आपां नूं घट्टो घट 5 साल हो गए आ। ठीक है। अपने बस दोस्त ने किसी ने कहा कि आप जोंगा लिखा जिमें कि निशान दे जोंगे चलते हैं। ठीक है। तो भाजी उन्होंने बस उतो जोंगे का नेम लिया तो आप तो जोंगा ही रखते हैं। ठीक है। पैटर्न भी सेम आते जो आप इस चीज पे हैं अपना नाम जोंगे वाले ही है बस। ठीक है भाजी। शुरू तो इसे नाम तो जो बिल्कुल पेज भी इसे नाम तो इंस्टाग्राम से बनया हुआ भी डिस्क्रिप्शन में लिंक जरूर ऐड करा तो स्क्रीन के उपर भी ऐड करा। तो बाकी काफ़ी मेरे भरावों ने फॉलो किया होना जे किसी ने नहीं किया तो जरूर फॉलो कर। नवे नवे अपडेट भाजी मिलते रहते हैं। ठीक है। तो भाजी एक बार सूँ पहला मॉडल दस दौ कि मॉडल है? भाजी अपना है जी 14 मॉडल है जी। ठीक है भाजी। तो जो कि हॉर्स पावर कंपनी वालों आता है? कंपनी वालों भाजी ये टर्बो आ पिछु टर्बो सुपर आ। ठीक है। 5500 नेम ट्रैक्टर 55 ही हॉर्स पावर 55 ही हॉर्स पावर। ठीक है भाजी। तो भाजी जब आप स्पीड के लिए कोई ये अपग्रेड किया? ਭਾਜੀ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਆਪਣੇ ਹੋਲੇ ਮਹੱਲੇ ਵਗੈਰਾ ਤੇ ਜਾਣਾ ਆਪਾਂ ਉਦੋਂ ਇਹਨੂੰ ਅਪਗ੍ਰੇਡ ਕਰਦੇ ਆ। ਠੀਕ ਹੈ। ਆਪਾਂ ਨਾਰਮਲ ਇਹਨੂੰ ਇਸ ਵੇਲੇ ਹੈਗਾ ਆ ਜੀ 55 ਹਾਰਸ ਪਾਵਰ। ਠੀਕ ਹੈ ਭਾਜੀ। ਤੇ ਟਰਬੋ ਇਹਨੂੰ ਲੱਗਾ ਆ ਜੀ। ਠੀਕ ਹੈ। ਤੇ ਵੈਸੇ ਜਿਹਲੇ ਆਪਾਂ ਇਹਨੂੰ ਐਕਸਲ ਵਗੈਰਾ ਪਾਣੇ ਆ ਉਸ ਵੇਲੇ ਇਹ 90 ਪਲੱਸ ਜਾਂਦਾ ਭਾਜੀ। ਠੀਕ ਹੈ ਭਾਜੀ। ਇਸ ਵੇਲੇ ਦੀ ਰੋਡ ਸਪੀਡ 60 ਆ ਜੀ। 60 ਆ ਬਿਲਕੁਲ। ਠੀਕ ਹੈ ਭਾਜੀ। ਕਾਫੀ ਆ ਪਰ ਤੇ ਬਾਕੀ ਆਪਾਂ ਇਹ ਨਹੀਂ ਕਹਿੰਦੇ ਕਿ ਹਰੇਕ ਬੰਦੇ ਨੂੰ ਨਹੀਂ ਪੰਗਾ ਲੈਣਾ ਚਾਹੀਦਾ ਭਜਾਉਣ ਵਾਲਾ ਭਾਜੀ। ਜੇ ਕੋਈ ਬੰਦਾ ਕੰਟਰੋਲ ਕਰ ਸਕਦਾ ਉਹੀ ਚੀਜ਼ ਇਹ ਜੀ ਕੰਮ ਕਰੇ ਹਨਾ। ਤੇ ਨਹੀਂ ਤਾਂ ਆਪਣੇ ਕਈ ਭਰਾ ਇਹੋ ਜਿਹੇ ਹੁੰਦੇ ਜਿਹੜੇ ਨਵੇਂ ਉੱਠਦੇ ਆ ਤੇ ਭਰਾ ਇਹ ਕੰਮ ਕਰਦੇ ਆ ਤੇ ਪਰ ਉਹ ਥੋੜਾ ਰਿਸਕੀ ਹੋ ਜਾਂਦਾ ਵੀਰੇ। ਕਈ ਵਾਰੀ ਚੀਜ਼ ਨਹੀਂ ਸਾਂਭ ਹੁੰਦੀ ਫਿਰ ਉਹ ਥੋੜੀ ਪ੍ਰੋਬਲਮ ਆ ਜਾਂਦੀ। ਤੇ ਭਾਜੀ ਜਿੱਦਾਂ ਆਪਾਂ ਇੱਕ ਵਾਰ ਇੱਕ ਹੋਰ ਗੱਲ ਦੱਸ ਦਿਓ ਵੀ ਜਿੱਦਾਂ ਆਪਾਂ ਨੂੰ ਨਿਊ ਹਾਲੈਂਡ ਦਾ ਹੀ ਕਰੇਜ਼ ਆਪਣੇ ਕੋਲ ਜਾਂ ਆਪਾਂ ਹਵੇਲੀ ਵੀ ਦੇਖਿਆ ਤਾਂ ਆਪਣੇ ਕੋਲ 6 ਨਿਊ ਹਾਲੈਂਡ ਹੀ ਆ ਹਨਾ। ਇਹ ਭਾਜੀ ਉਹਨਾਂ ਦੇ ਫਾਦਰ ਸਾਹਿਬ ਉਹਨਾਂ ਨੇ ਸ਼ੁਰੂ ਤੋਂ ਹੀ ਨਿਊ ਹਾਲੈਂਡ ਦਾ ਹੀ ਭਾਜੀ ਕਰੇਜ਼ ਆ। ਠੀਕ ਹੈ। ਪਹਿਲਾਂ ਆਪਾਂ ਉਹਨਾਂ ਕੋਲੇ ਫੋਰਡ ਹੁੰਦਾ ਸੀਗਾ। ਠੀਕ ਹੈ ਭਾਜੀ। ਉਸ ਤੋਂ ਬਾਅਦ ਉਹਨਾਂ ਨੇ ਉਸ ਦੇ ਰਿਲੇਟਡ ਹੀ ਇਸ ਹਾਲੈਂਡ ਦਾ ਹੀ ਪਿਆਰ ਰੱਖਿਆ ਸ਼ੁਰੂ ਤੋਂ। ਠੀਕ ਹੈ ਭਾਜੀ। ਤੇ ਹਾਲੈਂਡ ਕੰਪਨੀ ਵਾਲੇ ਵੀ ਜਦੋਂ ਵੀ ਕੋਈ ਉਹਨਾਂ ਦਾ ਨਵਾਂ ਟ੍ਰੈਕਟਰ ਲਾਂਚ ਹੁੰਦਾ ਆ ਠੀਕ ਹੈ ਸਭ ਤੋਂ ਪਹਿਲਾਂ ਉਹ ਡੈਮੋ ਦੇ ਕੇ ਜਾਂਦੇ ਆ। ਡੈਮੋ ਦੇ ਕੇ ਬਿਲਕੁਲ। ਠੀਕ ਹੈ ਭਾਜੀ। ਤੇ ਭਰਾ ਨੂੰ ਕਰੇਜ਼ ਆ ਬਾਈ ਇੱਕ ਵਾਰੀ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਤੇ ਬਾਕੀ ਹੁਣ ਆਪਾਂ ਮੋਡੀਫਿਕੇਸ਼ਨ ਦੀ ਗੱਲ ਸਟਾਰਟ ਕਰ ਲੈਨੇ ਆ ਤੇ ਪੂਰੀ ਇਹਦੇ ਬਾਰੇ ਡਿਟੇਲ ਦਿੰਨੇ ਆ ਭਾਈ। ਸਭ ਤੋਂ ਪਹਿਲਾਂ ਸਾਨੂੰ ਇਹਦੇ ਵੰਪਰ ਦੀ ਲੈਂਥ ਦੱਸ ਦਿਓ। ਇਹ ਭਾਜੀ ਆਪਣੇ 5 ਫੁੱਟ ਦਾ ਹੈ ਜੀ। ਠੀਕ ਹੈ। ਹਾਂਜੀ। ਤੇ ਬੋਡੀ ਤੋਂ? ਬੋਡੀ ਤੋਂ। ਬੋਡੀ ਤੋਂ 5 ਫੁੱਟ ਦਾ। ਠੀਕ ਹੈ ਭਾਜੀ। ਠੀਕ ਹੈ ਭਾਜੀ। ਤੇ ਇਹਦਾ ਵਜ਼ਨ ਕਿੰਨਾ ਆ? ਇਹ ਵਜ਼ਨ ਭਾਜੀ ਇਹਦਾ 1 ਕੁਇੰਟਲ ਤੋਂ 1.20 ਦੇ ਵਿੱਚ ਵਿੱਚ ਹੈ ਜੀ। ਠੀਕ ਹੈ ਭਾਜੀ। ਤੇ ਜਿਹੜੀ ਲੈਂਥ ਆ ਉਹ ਕਾਫੀ ਜ਼ਿਆਦਾ ਆ। ਇਦੋਂ ਜ਼ਿਆਦਾ ਫਿਰ ਓਵਰ ਹੋ ਜਾਂਦੀ ਆ। ਠੀਕ ਹੈ। ਜੱਜਦਾ ਆ। ਹਾਂਜੀ। ਤੇ ਇੱਕ ਹੋਰ ਚੀਜ਼ ਆ ਜਿੱਦਾਂ ਵੀ ਆਪਾਂ ਗੱਲ ਕਰੀਏ ਇਹਦੀ ਸ਼ੇਪ ਵੀ ਥੋੜੀ ਉਸ ਹਾਨ ਟ੍ਰੈਕਟਰ ਦੀ ਬਣੀ ਹੋਈ ਆ ਤੇ ਉਸ ਹਾਨ ਜੱਜਦੀ ਆ ਇਹ ਚੀਜ਼ ਲੱਗੀ ਹੋਈ। ਤੇ ਇਹਦੀ ਭਾਜੀ ਆਪਾਂ ਨੂੰ ਕਾਸਟ ਕਿੰਨੀ ਕੁ ਪਈ ਵੰਪਰ ਦੀ? ਇਹ ਭਾਜੀ ਆਪਾਂ ਇਹਦੀ ਜੋ ਵੀ ਵੈਸੇ ਤਾਂ ਜੇ ਆਪਾਂ ਇਹਨੂੰ ਲਾਈਏ ਵੇਟ ਦੇ ਹਿਸਾਬ ਨਾਲ, ਹਾਂਜੀ, ਜੇ ਲੋਹੇ ਦੇ ਹਿਸਾਬ ਨਾਲ ਸੋਚੀਏ 20 ਤੋਂ 25 ਤੱਕ, ਮਤਲਬ 20 ਤੋਂ 25,000 ਤੱਕ ਇਹਦੀ ਕਾਸਟ ਪੈ ਜਾਂਦੀ ਆ। ਠੀਕ ਹੈ ਭਾਜੀ। ਵੈਸੇ ਆਪਾਂ ਆਪਣੇ ਫਰੈਂਡ ਤੋਂ ਤਿਆਰ ਕਰਾਇਆ, ਇੱਕ ਹਿਸਾਬ ਦਾ ਗਿਫਟ ਹੀ ਆ ਇਹ ਭਾਜੀ। ਠੀਕ ਹੈ ਭਾਜੀ। ਤੇ ਆਪਣਾ ਇੱਥੇ 15,000 ਰੁਪਏ ਦਾ ਖਰਚਾ ਭਾਜੀ। ਠੀਕ ਹੈ ਭਾਜੀ। ਲਿਆਏ ਦਾ ਕਰਕੇ ਇਹਨੇ ਲੱਗੇ ਨੇ ਤਾਂ ਕਾਫੀ ਲੱਗ ਜਾਣੇ ਹੈਗੇ। ਠੀਕ ਹੈ। ਤੇ ਬਾਕੀ ਦੀ ਫਰੰਟ ਸਾਈਡ ਤੇ ਯੋਂਗੇ ਦੀ ਬੈਚਿੰਗ ਦੇਖ ਸਕਦੇ ਆ। ਤੇ ਬਹੁਤ ਹੀ ਸੋਹਣਾ ਬੰਪਰ ਵੀ ਤਿਆਰ ਹੋਇਆ ਹੋਇਆ। ਤੇ ਹੁਣ ਆਪਾਂ 2 ਫੁੱਟੇ ਟਾਇਰਾਂ ਵਾਲੇ ਭਾਈ ਚੱਲਦੇ ਆ। ਤੇ 2 ਫੁੱਟੇ ਟਾਇਰਾਂ ਦੇ ਸਾਨੂੰ ਥੋੜਾ ਜਿਹਾ ਦੱਸ ਦਿਓ ਆਪਾਂ ਇਹਦੇ ਵਿੱਚ ਸਪੀਡਵੇਸ ਦਾ ਟਾਇਰ ਜਿਹੜਾ ਯੂਜ਼ ਕੀਤਾ ਆ ਤੇ ਆਪਾਂ ਸਪੇਸਰ ਦੇ ਨਾਲ ਯੂਜ਼ ਕੀਤਾ ਵਿਦਆਊਟ ਸਪੇਸਰ? ਇਹ ਭਾਜੀ ਵਿਦ ਸਪੇਸਰ ਆ। ਠੀਕ ਹੈ। ਤੇ ਆਪਾਂ ਅੱਜ ਤੋਂ 4 ਸਾਲ ਪਹਿਲਾਂ ਜਦੋਂ ਵੀ ਮਤਲਬ ਟ੍ਰੈਂਡ ਚੱਲਿਆ ਸੀਗਾ ਉਦੋਂ ਹੀ ਪਾਈ ਸੀਗੇ ਵੀਰੇ। ਠੀਕ ਹੈ। ਇਹ ਚੱਲਦੇ ਆ ਉਦੋਂ ਦੇ ਵੀ ਪਾਏ ਹੋਏ। ਠੀਕ ਹੈ ਭਾਜੀ। ਤੇ ਕਸਾਈ ਜਿਦਾਂ ਕਾਫੀ ਘੱਟ ਆ ਹਨਾ ਭਾਜੀ ਇਹਨਾਂ ਦੀ? ਬਿਲਕੁਲ ਭਾਜੀ, ਦੇਖੋ 5 ਸਾਲ ਹੋ ਗਏ ਆ ਆਪਾਂ ਹਰੇਕ ਮੇਲਾ ਇਹਨਾਂ ਆਪਾਂ ਆਨੰਦਪੁਰ ਸਾਹਿਬ ਵੀ ਇਹਦੇ ਨਾਲ ਬਾਕੀ ਨਾਰਮਲ ਵਾਲੇ ਦੋਲੇ ਮੇਲੇ ਸਾਡੇ ਹੁੰਦੇ ਆ ਇੱਥੇ ਆਪਾਂ ਇਹੀ ਪਾਈਦੇ ਆ ਵੀਰੇ। ਠੀਕ ਹੈ। ਉਦੋਂ ਆਪਣੇ ਕੋਲ ਇਹੀ ਆ। ਠੀਕ ਹੈ ਭਾਜੀ। ਸੋਚਾਂਗੇ ਸੋਚਿਆ ਵੀ ਆਪਾਂ ਹੋਰ ਚੀਜ਼ ਕਰਾਂਗੇ। ਠੀਕ ਹੈ ਭਾਜੀ। ਠੀਕ ਹੈ। ਤੇ ਜਿਹੜਾ ਭਾਜੀ ਆਪਾਂ ਐਗਜ਼ੌਸਟ ਇਹਦੇ ਵਿੱਚ ਲਗਵਾਇਆ ਹੋਇਆ ਇਹ ਕਾਫੀ ਅਲੱਗ ਆ ਹਨਾ, ਤੇ ਇਹਦੇ ਬਾਰੇ ਥੋੜਾ ਦੱਸ ਦਿਓ। ਤੇ ਇੱਕ ਆਪਾਂ ਸਮੋਕ ਸਿਸਟਮ ਵੀ ਇਹਦੇ ਵਿੱਚ ਲਗਵਾਇਆ ਹੋਇਆ। ਬਿਲਕੁਲ ਭਾਜੀ ਬਿਲਕੁਲ। ਠੀਕ ਹੈ। ਤੇ ਇਹ ਆਪਾਂ ਜਿਦਾ ਇਹਨਾਂ ਦਾ ਆਪਾਂ ਨੂੰ ਕਿੰਨਾ ਖਰਚਾ ਪਿਆ ਸਮੋਕ ਸਿਸਟਮ ਲਾ ਕੇ ਤੇ ਐਗਜ਼ੌਸਟ ਦਾ? ਇਹ ਸਮੋਕ ਸਿਸਟਮ ਦਾ ਭਾਈ ਸਸਤਾ ਲਾ ਜਾਂਦਾ 1000 ਰੁਪਏ ਦਾ ਸਾਰਾ। ਠੀਕ ਹੈ। ਤੇ ਬਾਕੀ ਸਲਾਂਸਰ ਵੀ ਆਪਾਂ ਮਤਲਬ ਕਿ 2000 ਦਾ, ਮਤਲਬ 2-3000 ਦਾ ਖਰਚਾ ਖਰਚਾ ਮਤਲਬ ਕਿ ਟੋਟਲ। ਠੀਕ ਹੈ ਭਾਜੀ। ਠੀਕ ਹੈ। ਤੇ ਬਾਕੀ ਭਾਈ ਪਲੇਸਮੈਂਟ ਆਪਾਂ ਕੀਤੀ ਹੋਈ ਉੱਪਰ ਜਿਹੜਾ ਮਾਡਲ ਤਿਆਰ ਕੀਤਾ ਹੋਇਆ ਹਨਾ, ਤੇ ਸੇਮ ਟੂ ਸੇਮ ਉਹੀ ਚੀਜ਼ ਬਣਾਈ ਹੋਈ ਆ ਜੋ ਮਤਲਬ ਟ੍ਰੇਟਰ ਆ ਹਨਾ। ਇਹ ਆਪਾਂ ਕਿੱਥੋਂ ਤਿਆਰ ਕਰਵਾਇਆ? ਇਹ ਭਾਜੀ ਮੈਂ ਖੁਦ ਹੀ ਕਰਦਾ ਜੀ। ਠੀਕ ਹੈ ਵੀਰੇ। ਤੇ ਇਹ ਮਤਲਬ ਵੀ ਆਪਾਂ ਜੇ ਕਿ ਹੋਰ ਭਰਾ ਨੇ ਕਰਵਾਉਣਾ ਹੋਵੇ? ਬਿਲਕੁਲ।
ਤੇ ਕਿੰਨੇ ਕਦਾ ਮਤਲਬ ਹੋ ਜਾਂਦਾ ਤਿਆਰ ਇਹ ਵੀ ਦੱਸ ਦਿਓ ਫਿਰ ਇਹ ਭਾਜੀ ਮਾਡਲ ਦੇ ਸਿਰ ਤੇ ਆ ਹਰੇਕ ਕੰਪਨੀ ਦਾ ਅਲੱਗ ਅਲੱਗ ਦਾ ਮਾਡਲ ਮਿਲ ਜਾਂਦਾ ਹੈ ਅਲੱਗ ਅਲੱਗ ਪ੍ਰਾਈਸ ਆ ਭਾਜੀ ਠੀਕ ਹੈ ਭਾਜੀ ਬਾਕੀ ਆਪਣੀ ਆਈਡੀ ਮੈਂਸ਼ਨ ਕਰ ਦਿਓ ਆਪਾਂ ਕਰ ਦਾਂਗੇ ਭਾਜੀ ਠੀਕ ਹੈ ਭਾਜੀ ਅਸੀਂ ਕਰ ਲਵੇ ਕੋਈ ਸਾਨੂੰ ਆਪਾਂ ਕੋਈ ਗੱਲ ਨਹੀਂ ਫਿਰ ਕਰ ਲਾਂਗੇ ਠੀਕ ਹੈ ਭਾਜੀ ਤੇ ਭਾਈ ਦੀ ਆਪਾਂ ਆਈਡੀ ਜਿਹੜੀ ਆ ਸਕਰੀਨ ਦੇ ਉੱਪਰ ਐਡ ਕਰਾਂਗੇ ਡਿਸਕ੍ਰਿਪਸ਼ਨ ਵਿੱਚ ਲਿੰਕ ਵੀ ਜ਼ਰੂਰ ਦਵਾਂਗੇ ਇਹ ਬਾਕੀ ਤੁਸੀਂ ਦੇ ਸਕਦੇ ਵੰਪਰ ਦੇ ਥੱਲੇ ਰੂਟਸ ਦੇ ਹੋਰਨਾਂ ਦੀ ਪਲੇਸਮੈਂਟ ਕੀਤੀ ਹੋਈ ਆ ਤੇ ਬਲਿੰਗਰ ਲੱਗਾ ਤੇ ਕਾਰਗਲ ਦੀ ਭਾਜੀ ਬੈਚਿੰਗ ਆਪਾਂ ਕੀਤੀ ਹੋਈ ਇਹਦੇ ਬਾਰੇ ਥੋੜਾ ਸਾਨੂੰ ਦੱਸ ਦਿਓ ਇਹ ਭਾਜੀ ਬਸ ਐਵੇਂ ਗੱਲਾਂ ਗੱਲਾਂ 'ਚ ਮਸ਼ਹੂਰ ਹੋ ਗਈ ਗੱਲ ਆਪਣੇ ਭਰਾ ਨੇ ਕੀਤੀ ਸੀਗੀ ਠੀਕ ਹੈ ਤਾਂ ਆਪਾਂ ਜਦੋਂ ਕਿਸੇ ਨੂੰ ਕਹਿਣਾ ਕੋਈ ਆਉਣਾ ਕਿਸੇ ਨੂੰ ਕਹਿਣਾ ਕਰ ਗੱਲ ਮਤਲਬ ਕਿ ਇਹ ਡਾਇਲੋਗ ਫੇਮਸ ਹੋ ਗਿਆ ਸਾਡੇ ਲਈ ਠੀਕ ਹੈ ਭਾਜੀ ਬਸ ਆਪਾਂ ਇਦਾਂ ਹੀ ਟਰੈਕਟਰ ਤੇ ਲਿਖਾਤਾ ਤੇ ਰੱਬ ਦੀ ਕਿਰਪਾ ਨਾਲ ਕਰਦੇ ਸਾਡਾ ਠੀਕ ਹੈ ਭਾਜੀ ਠੀਕ ਹੈ ਬਸ ਉਦਾਂ ਵੀ ਫੇਮਸ ਹੋ ਗਿਆ ਹਰੇਕ ਜਗ੍ਹਾ ਵੀ ਕਰ ਗੱਲ ਠੀਕ ਹੈ ਭਾਜੀ ਤੇ ਬਾਕੀ ਭਰਾ ਨੇ ਜੋ ਰੇਟ ਦੱਸਿਆ ਵੀ ਬਿਲਕੁਲ ਜਾਇਜ਼ ਦੱਸਿਆ ਇਦਾਂ ਨਹੀਂਗਾ ਕਿ ਵੀ ਡਬਲ ਰੇਟ ਦੱਸਤਾ ਜਾਂ ਕਿਵੇਂ ਜਾਂ ਵੱਧ ਘੱਟ ਉਹ ਐਨ ਭਰਾ ਨੇ ਆਪਾਂ ਨੂੰ ਜੈਨੂਅਨ ਰੇਟ ਜੋ ਦੱਸਿਆ ਤਾਂ ਆਪਾਂ ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਂਦੇ ਆ ਫੈਂਡਰਾਂ ਦੇ ਉੱਪਰ ਜਿਹੜੀਆਂ ਆਪਾਂ ਲਾਈਟਾਂ ਦੇ ਵਿੱਚ ਚੇਂਜ ਕੀਤੀਆਂ ਫਾਰਮ ਟ੍ਰੈਕ ਦੀਆਂ ਯੂਜ਼ ਕੀਤੀਆਂ ਹਨਾ ਇਹਨਾਂ ਦੇ ਬਾਰੇ ਥੋੜਾ ਦੱਸੋ ਵੀ ਕੀ ਆਪਾਂ ਨੂੰ ਇਹਦਾ ਖਰਚਾ ਕਿੰਨਾ ਕੁ ਪਿਆ ਇਹਨਾਂ ਦਾ ਇਹ ਭਾਜੀ ਆਪਾਂ ਨੂੰ ਜਿੱਦਾਂ ਕਿ ਆਪਣਾ ਇਹ ਆ ਵੀ ਟਰੈਕਟਰ ਕੋਈ ਵੀ ਲੈ ਜਾਂਦਾ ਆ ਉਹਨੂੰ ਕਿਹੜੀ ਵੀ ਚੀਜ਼ ਪਸੰਦ ਆਉਂਦੀ ਆ ਉਹ ਲਾ ਕੇ ਲੈ ਕੇ ਆਉਂਦਾ ਆ ਠੀਕ ਹੈ ਭਾਈ ਆਪਾਂ ਪ੍ਰਾਈਜ਼ ਕੋਈ ਆਪਾਂ ਨੂੰ ਠੀਕ ਹੈ ਵੀ ਜਿੰਨਾ ਵੀ ਗਰੁੱਪ ਆ ਮਤਲਬ ਕਿ ਇਦਾਂ ਨੇਗਾ ਫਰਕ ਵੀ ਇਹ ਟਰੈਕਟਰ ਜੋ ਚੀਜ਼ ਪਸੰਦ ਆ ਗਈ ਟਰੈਕਟਰ ਲੈ ਕੇ ਗਿਆ ਤਾਂ ਉਹ ਲੱਗ ਕੇ ਹੀ ਆਉਂਦਾ ਆ ਠੀਕ ਹੈ ਬਾਕੀ ਸ਼ੋ ਹੁੰਦਾ ਵੀ ਹਾਂ ਵੀ ਮੈਂ ਆ ਚੀਜ਼ ਕਰਾ ਲਿਆ ਵੀਰੇ ਠੀਕ ਹੈ ਭਾਈ ਠੀਕ ਹੈ ਤੇ ਹੁਣ ਆਪਾਂ ਸਿਸਟਮ ਨਾਲ ਚੱਲਦੇ ਆ ਤੇ ਸਿਸਟਮ ਦੇ ਬਾਰੇ ਸਾਨੂੰ ਥੋੜਾ ਦੱਸ ਦਿਓ ਆਪਾਂ ਜਿਹੜੇ ਇਹਦੇ ਵਿੱਚ ਆ ਸਿੰਗਲ ਕੁਇਲ ਸਬਵੂਫਰ ਯੂਜ਼ ਕੀਤੇ ਆ ਨਾ ਕਿਕਰ ਦੇ ਇਹ ਸਿੰਗਲ ਕੁਇਲ ਬਿਲਕੁਲ ਭਾਜੀ ਠੀਕ ਹੈ ਭਾਜੀ ਤੇ ਜਿਹੜੇ ਓਵਲ ਯੂਜ਼ ਕੀਤੇ ਆਪਾਂ ਪਾਈਨਰ ਦੇ ਯੂਜ਼ ਕੀਤੇ ਆ ਤੇ ਮੋਨੋ ਤੇ ਐਮਪਲੀਫਾਇਰ ਆਪਾਂ ਕਿਹੜਾ ਕਿਹੜਾ ਯੂਜ਼ ਕੀਤਾ ਸਾਊਂਡ ਆ ਵੀ ਜੀ ਠੀਕ ਹੈ ਤੇ ਆਪਣਾ ਇੱਕ ਸੋਨੀ ਦਾ ਲੱਗਾ ਜੀ ਸੋਨੀ ਦਾ ਮੋਨੋ ਲੱਗਾ ਮੋਨੋ ਲੱਗਾ ਠੀਕ ਹੈ ਭਾਈ ਤੇ ਇੱਕ 4 ਚੈਨਲ ਐਮਪਲੀਫਾਇਰ ਲੱਗਾ ਹੋਇਆ ਠੀਕ ਹੈ ਭਾਜੀ ਤੇ ਜਿਹੜੀ ਭਾਜੀ ਸਾਈਡਾਂ ਤੇ ਆਪਾਂ ਇਹਦੇ ਬੈਚਿੰਗ ਦਿੱਤੀ ਹੋਈ AK-47 ਦੀ ਹੈ ਨਾ ਤੇ ਇਹਦੇ ਵਿੱਚ ਲਾਈਟ ਵਗੈਰਾ ਵੀ ਹੈਗੀ ਆ ਇਹ ਚ ਲਾਈਟ ਚੱਲਦੀ ਹੈ ਭਾਜੀ ਠੀਕ ਹੈ ਭਾਜੀ ਸਾਰੇ ਲਾਈਟ ਚੱਲਦੀ ਆ ਡਾਊਨ ਸੀਨੀ ਜੀ ਵੀ ਲਾਈਟ ਚੱਲਦੀ ਆ ਵੀ ਸਾਰੇ ਲਾਈਟਾਂ ਚੱਲਦੀਆਂ ਠੀਕ ਹੈ ਪਹਿਲਾਂ ਭਾਜੀ ਆਪਣੇ ਲੱਗੇ ਸੀਗੇ 8 ਮੇਰਾ ਵੀਰ ਅੱਛਾ ਜੀ ਤੇ ਉਹ ਆਪਾਂ ਥੋੜਾ ਕੰਮ ਕਾਰ ਕਰਕੇ ਉਹ ਲਾਉਣੇ ਪਏ ਆਪਾਂ ਨੂੰ ਠੀਕ ਹੈ ਲੰਬੀ ਸੀ ਪਿੱਛੇ ਠੀਕ ਹੈ ਭਾਜੀ ਕਰਕੇ ਲਾ ਲਏ 8 ਲੱਗੇ ਸੀਗੇ ਇਸ ਟਾਈਮ 2 ਆ ਭਾਜੀ ਠੀਕ ਹੈ ਤੇ ਜਿਆਦਾ ਚੱਲਦਾ ਵੀ ਕੰਮ ਤੇ ਇਹ ਟਰੈਕਟਰ ਹੈ ਜੇ ਮਤਲਬ ਟਰਾਲੀ ਟੂਲੀ ਦਾ ਆਪਾਂ ਵੀਡੀਓ ਵੀ ਪਹਿਲਾਂ ਕਾਫੀ ਦੇਖਿਆ ਹੈ ਹਾਂ ਇਹ ਟਰੈਕਟਰ ਚੱਲਦਾ ਹੈ ਗੱਡੀ ਦੀ ਆ ਭਾਜੀ ਠੀਕ ਹੈ ਭਾਜੀ ਠੀਕ ਹੈ ਤੇ ਬਾਕੀ ਰਾਤ ਦਾ ਸ਼ਾਟ ਆਪਾਂ ਤੁਹਾਨੂੰ ਜ਼ਰੂਰ ਐਡ ਕਰਾਂਗੇ ਤੇ ਲਾਈਟਾਂ ਕਾਫੀ ਟਰੈਕਟਰ ਦੇ ਵਿੱਚ ਲੱਗੀਆਂ ਉਹਦੇ ਬਾਰੇ ਪੂਰਾ ਦਿਖਾਵਾਂਗੇ ਤੇ ਭਾਈ ਇਹਦਾ ਜਿੱਦਾਂ ਆਪਾਂ ਨੂੰ ਖਰਚਾ ਕਿੰਨਾ ਕੁ ਪਿਆ ਸਿਸਟਮ ਦਾ ਇਹ ਭਾਜੀ ਆਪਾਂ ਨੂੰ ਵਿੱਚ ਹੀ ਯੂ ਪਾਈਪ ਵਿੱਚ ਹੀ ਸਾਰਾ 8 ਸਬ ਜਦੋਂ ਲਾਏ ਸੀਗੇ ਆਪਾਂ ਤੇ ਡਾਊਨ ਸੀਲਿੰਗ ਠੀਕ ਹੈ ਇਹ ਆਪਣਾ ਭਾਜੀ 1,20,000 ਦੇ ਕਰੀਬ ਆਪਾਂ ਨੂੰ ਖਰਚਾ ਪੈ ਗਿਆ ਠੀਕ ਹੈ ਭਾਜੀ ਮਤਲਬ ਕਿ ਵੀ ਇਹ ਬਾਅਦ ਵਿੱਚ ਲਾਇਆ ਹੀ ਆ ਸਮਾਨ ਇਹਦੇ ਤੋਂ ਲੱਗਾ ਨਹੀਂਗਾ ਹੋਰ ਹਾਂਜੀ ਹਾਂਜੀ ਬਿਲਕੁਲ ਠੀਕ ਹੈ ਭਾਜੀ ਠੀਕ ਹੈ ਤੇ ਬਾਕੀ ਤੇ ਰੂਫ ਦੇ ਸਾਦੇ ਬਹੁਤ ਹੀ ਸੋਹਣਾ ਤਿਆਰ ਹੋਇਆ ਹੋਇਆ ਕੋਈ ਨਹੀਂ ਆਇਆ ਤੇ ਬਹੁਤ ਹੀ ਕੈਂਟ ਰੂਫ ਤਿਆਰ ਹੋਇਆ ਸਿੰਪਲ ਆ ਭਾਜੀ ਕੋਈ ਜ਼ਿਆਦਾ ਸ਼ੋਸ਼ਾ ਨਹੀਂ ਆਪਾਂ ਕਹਿ ਸਕਦੇ ਵੀ ਜ਼ਿਆਦਾ ਵੀ ਨਹੀਂ ਕੰਮ ਚੱਕਿਆ ਹੋਇਆ ਨਾਰਮਲ ਜੀ ਚੀਜ਼ਾਂ ਨਾਲ ਲਾਉਣੀ ਪਵੇ ਤੇ ਲੱਗੀ ਰਵੇ ਮਤਲਬ ਕਿ ਹੈਨਾ ਇਦਾਂ ਨਹੀਂਗਾ ਕਿ ਵੀ ਜ਼ਿਆਦਾ ਸਮਾਨ ਲਾਇਆ ਹੋਇਆ ਫਿਰ ਲਾ ਲਿਆ ਫਿਰ ਕੱਸ ਲਿਆ ਉਹ ਕੰਮ ਥੋੜਾ ਔਡ ਲੱਗਦਾ ਹੈਨਾ ਠੀਕ ਹੈ ਭਾਈ ਤੇ ਜਿਹੜੀ ਆਪਾਂ ਭਾਈ ਬਾਰ ਇਹਦੇ ਸਾਹਮਣੇ ਪਲੇਸਮੈਂਟ ਕੀਤੀ ਆ ਛਤਰੀ ਦੇ ਉੱਪਰ ਹੈਨਾ ਇਹ ਆਪਾਂ ਕਿੰਨੇ ਇੰਚ ਵਾਲੀ ਇਹਦੇ ਵਿੱਚ ਯੂਜ਼ ਕੀਤੀ ਆ ਭਾਈ ਫੁੱਲ ਸਾਈਜ਼ ਜਿਹੜੀ ਲੱਗਦੀ ਆ ਭਾਜੀ ਆਪਣੀ ਰੂਫ ਤੇ ਉਹੀ ਲੱਗੀ ਹੋਈ ਆ ਮੇਰਾ ਵੀਰ ਠੀਕ ਹੈ ਭਾਜੀ ਤੇ ਇਹਦੀ ਕਾਸਟ ਕਿੰਨੀ ਕੁ ਪਈ ਆਪਾਂ ਨੂੰ ਇਹਦੀ ਕਾਸਟ ਭਾਜੀ ਆਪਾਂ ਨੂੰ ਪਈ ਆ ਮੇਰਾ ਵੀਰ 3,000 3-4,000 ਦੇ ਵਿੱਚ ਠੀਕ ਹੈ ਭਾਜੀ ਠੀਕ ਹੈ ਭਾਜੀ ਠੀਕ ਹੈ ਤੇ ਬਾਕੀ ਬੈਕ ਸਾਈਡ ਤੇ ਜਿਹੜੀ ਆਪਾਂ ਫੋਟੋ ਦੇਖ ਸਕਦੇ ਆ ਇਹ ਭਰਾ ਆਪਣਾ ਜਿਹੜਾ ਬਾਹਰ ਆ ਉਹਦੀ ਫੋਟੋ ਲੱਗੀ ਹੋਈ ਨਾ ਭਾਜੀ ਹਾਂਜੀ ਬਿਲਕੁਲ ਭਾਜੀ ਠੀਕ ਹੈ ਭਾਜੀ ਠੀਕ ਹੈ ਤੇ ਬਾਕੀ ਜੋਂਗੇ ਵਾਲਿਆਂ ਦੀ ਬੈਚਿੰਗ ਬਾਕੀ ਤੁਸੀਂ ਜੋਂਗੇ ਵਾਲਿਆਂ ਦੀ ਬੈਚਿੰਗ ਦੇਖ ਸਕਦੇ ਆ ਤੇ ਆਪਾਂ ਸਕਰੀਨ ਦੇ ਉੱਪਰ ਵੀ ਜ਼ਰੂਰ ਆਈਡੀ ਐਡ ਕਰਾਂਗੇ ਤੇ ਬਹੁਤ ਹੀ ਸੋਹਣਾ ਟ੍ਰੇਟਰ ਭਰਾ ਨੇ ਤਿਆਰ ਕੀਤਾ ਹੋਇਆ ਅੱਗੇ ਹੋਰ ਇੱਕ ਵੀਡੀਓ ਆਊਗੀ ਕਿਉਂਕਿ ਕਾਫੀ ਮੋਡੀਫਿਕੇਸ਼ਨ ਜੋ ਆ ਉਹ ਚੇਂਜ ਹੋਣ ਵਾਲੀਆਂ ਇਹਦੇ ਵਿੱਚ ਤੇ ਸਿਸਟਮ ਵਿੱਚ ਵੀ ਕਾਫੀ ਚੇਂਜ ਹੋਣ ਵਾਲਾ ਤੇ ਭਾਈ ਜਿਹੜੀ ਆਪਾਂ ਰੇਸ ਇਹਦੇ ਵਿੱਚ ਉੱਪਰ ਕੀਤੀ ਹੋਈ ਆ ਇਹਨੂੰ ਆਪਾਂ ਮੈਸੀ ਵਾਲੀ ਰੇਸ ਕਹਿ ਦਿੰਦੇ ਆ ਨਾ ਭਾਈ ਬਿਲਕੁਲ ਭਾਜੀ ਠੀਕ ਹੈ ਭਾਜੀ ਤੇ ਇਹਦੀ ਆਪਾਂ ਨੂੰ ਕੀ ਕਾਸਟ ਹੈ ਜਿਹਦਾ ਭਾਈ ਕਰਨ ਦੀ ਇਹ ਵੀ ਭਾਜੀ ਆਪਣਾ ਫਰੈਂਡ ਜਿੱਤੋਂ ਬੰਪਰ ਤਿਆਰ ਕੀਤਾ ਸੀਗਾ ਭਾਜੀ ਠੀਕ ਹੈ ਭਾਜੀ ਉਹਨਾਂ ਤੋਂ ਹੀ ਕਰਵਾਈ ਸੀਗੀ ਠੀਕ ਹੈ ਭਾਜੀ ਥੋੜੇ ਬਹੁਤੇ ਪੈਸਿਆਂ 'ਚ ਹੀ ਹੋ ਗਈ ਸੀ ਬਸ ਤੋਂ 500-700 ਹਜ਼ਾਰ 'ਚ ਠੀਕ ਹੈ ਭਾਜੀ ਠੀਕ ਹੈ ਭਾਜੀ ਠੀਕ ਹੈ ਬਾਕੀ ਲਿਆਈ ਦਾ ਕਾਫੀ ਫਰਕ ਪੈ ਜਾਂਦਾ ਭਾਜੀ ਠੀਕ ਹੈ ਘਰ ਦਾ ਕੰਮ ਆ ਭਾਜੀ ਆਪਣਾ ਭਰਾ ਹੀ ਆ ਉਹ ਠੀਕ ਹੈ ਭਾਜੀ ਠੀਕ ਹੈ ਤੇ ਬਾਕੀ ਉੱਪਰ ਤੁਸੀਂ ਦੇ ਸਕਦੇ ਹਮਰ ਲਾਈ ਲੱਗੀਆਂ ਹੋਈਆਂ ਤੇ ਇਹ ਜਿਹੜਾ 5 ਦਾ ਸੈੱਟ ਹੀ ਆਉਂਦਾ ਹੈ ਨਾ ਭਾਜੀ ਬਿਲਕੁਲ ਭਾਜੀ 5 ਹੀ ਲੱਗਦੇ ਆ ਜੀ ਠੀਕ ਹੈ ਭਾਜੀ ਤੇ ਇਹਦਾ ਆਪਾਂ ਨੂੰ ਕੀ ਖਰਚਾ ਪਿਆ ਇਹ ਭਾਜੀ ਵਿੱਚ ਹੀ ਤੁਹਾਨੂੰ ਦੱਸਿਆ ਸਾਰਾ ਕੁਝ ਇਕੱਠਾ ਹੀ ਕਰਵਾਇਆ ਸੀ ਅੱਛਾ ਰੂਫ ਦੇ ਨਾਲ ਹੀ ਹੋਇਆ ਹੋਇਆ ਨਾਲ ਹੀ ਟੋਟਲ ਬਿਲਕੁਲ ਭਾਜੀ ਉਹਦੇ ਵਿੱਚ ਹੀ ਸਾਰਾ ਇਹ ਖਰਚਾ ਠੀਕ ਹੈ ਭਾਜੀ ਠੀਕ ਹੈ ਤੇ ਬਾਕੀ ਅੱਗੇ ਆਪਾਂ ਵਧੀਆ ਸੱਪ ਇੱਕ ਵਾਰੀ ਕੱਢਣ ਵਾਲੇ ਆ ਹਨਾ ਹੁਣ ਸਿਸਟਮ ਦੇ ਵਿੱਚ ਕਾਫੀ ਚੇਂਜ ਹੋਣ ਵਾਲਾ ਹਨਾ ਇਹਦੇ ਵਿੱਚ ਬਿਲਕੁਲ ਭਾਜੀ ਤਿਆਰੀ ਆ ਭਾਜੀ ਠੀਕ ਹੈ ਭਾਜੀ ਠੀਕ ਹੈ ਤੇ ਅੱਗੇ ਇੱਕ ਹੋਰ ਵੀਡੀਓ ਜ਼ਰੂਰ